हाँ जी दोस्तों भरावो ये वीडियो बहुत सोहने फार्म हाउस की है। यह इकला फार्म हाउस ही नहीं, जिमें सिद्धू मूसेवाल की फोटो लाई भी है ना, भी 911 वर्गा बंदे भी 911 वर्गे ने, तो जिहड़ा फार्म हाउस आ वह भी 911 वर्गा। बई आपां कहीए भी जमा नेचर दे विच आपां पैसे ला के जगह तो कोई बना लैंदे आ, पर एक चीज़ आपां उन समा दिता हुंदा। इस तरह आ जिहड़ी जगह ना भरावो तुसीं देख रहे हो, इहनूं समा दिता विआ घट्टो घट 10-15 साल पहलां दे। आ दरख्त वगैरह लाए हुए ने जिहड़े अज वड्डे हो के उत्थे, जे आम बाहरे आपां कह दईए 45 डिग्री टैंपरेचर होवे तां इहनां दरख्तां दे थल्ले भरावो 37-38 जां 40 डिग्री तक टैंपरेचर हुंदा। इन्नी ठंड आपां कह दईए वी उत्थे लगदी आ, बंदे नूं उत्थे गर्मी महसूस नहीं हुंदी। मैं कहिंदा वी जे परमात्मा ने किसी भैन भरावां ते किरपा करी है, कबीलदारी सौखी है, तां इस तरह जरूर आपदे बैठण वास्ते जिथे बंदा चैन दे चार पल बैठ सके जरूर बनाओ भाई। हाँ जी दोस्तों सारे वीरों नूं प्यार भरी सति श्री अकाल, मैं थोड़ा अपना सुखी शेरगिल पिंड हरिगढ़ जिला बरनाला। दोस्तों अज आपां कहीए वी आपां कुदरत नूं प्यार करन वाले बंदियां कोले पहुंचे हां। अज एक बहुत ही सोहणे फार्म हाउस की वीडियो लैके आया, जां कहीए वी जंगल च मंगल लाया वा बाई होरां ने, ते आ नाल दी बाई रोड जांदा, ते बाई होरां दे तुसीं देख लो भी आपदे खेत दे लवे जिथों जिथों बाई होरां दा खेत आ, बूटे किन्ने सोहणे लाए हुए ने, है ना। होर तक केलिया के बूटे हो गए, कुछ होर डेकां वगैरह हो गई, है ना। तो नाल ही इधर देख लो बिल्कुल नेचर दे विच अजकल तुसीं देख लो कोई कर्म वाला खेत होगा जिहदे विच आपां कह दईए भी इन्ने दरख्त होण, इन्ने रुख होण, ते वीर हुणी कहिंदे बई भी आपदे वास्ते पर्दा बनाया विआ पूरा वधिया, ते बैठण दे शकीन ने बई हुणी। तो मैं इहनूं जरा इत्थे आ के तुसीं देखोगे ना बाहर सुन लगू गर्मी, तो ज्यों ही तुसीं आ दरख्तां दे थले आ जाओगे बई इन्नी ज़्यादा आपां कहीए भी ठंडक महसूस हुंदी आ, ते उत्तों बाई हुरी फैन ने मूसे वाले झोटे दे ते लिखा रखिया कहिंदे 911 वर्गा, ते बिल्कुल बाई हुरां दा सुभाव ही 911 वर्गा ही आ। ते सोनू मैं उदों वड्डी गल दसा भी जिहड़ा आह खेत आ ना बई, इत्थे बाई परमीश वर्मा भी आया विआ, उहदे भी इक गाने दी आपां कह दईए भरावो शूटिंग होई भी हैगी। तो बाई हुरियां वल्लों देख लो भी नेचर दे विच नलका लाया विआ, ते इधर होर सब्जी वगैरह जिवें आपां कह दईए भी वह लाउंदे आगे, तो इधर आह देख लो तुसीं लैमन ग्रास हो गया, तो होर भी फुल्लां फलां वाले बूटे नाल आह पाया विआ। कहिंदा भी कई बार कितें रात नूं उरे रहिण दा प्रोग्राम बन जाए तां गद्दा विच सिट्टो इहदे ते सौ जाओ टौर नाल, ते आह झोंपड़ी देखो बई उपरों बांस दे विच बिल्कुल नेचर दे विच उह करन वाली, आह निशानेबाजी वाले आ गए। सब तो वड्डी गल बई आपदी माँ बोली जिवें आपां कहिंदे भी इस तरह बई फटियां पोचदे हुंदे सी छोटे हुंदे, ना फटियां पोच पोच के पढ़िया। ये बाई ने तो ऊड़ा वाला एडी सस्सा हाल लिखाया विआ भी बंदा आपदे वातावरण के नाल आपदे सभ्याचार के नाल जुड़े बंदा, है ना। सब तो वध ते जिहड़े वीरां नूं आह चीज़ बारे पता कमेंट के जरूर दस्यो भी आह की चीज़ हैगी, तो इन्हां नूं की कहिंदे हैगे, तो किहड़े लोग इन्हां नूं पहन देती इहनूं की कहिंदे, नाल दी नाल आपां तुहानूं सवाल भी पुछांगे भी वह दस्यो। आह देखो बई सारा पुराना संदूक है ना, अक्सर ही अपने घरां च हुंदे ती अपनियां बेबियां कोले अपनियां नानियां कोले, है ना, जदों किते आपां देख देंगे। तो बई बैठा मेरे नाल गलबात कर देंगे बई, सति श्री अकाल जी, होर बई चढ़दी कला साहब पूरे मेरा जी मालक। तो बई इत्थे जदों बैठे हो सारे यारां दोस्तां दी आपां कहीए भी जुंडली बहिंदी हैगी, है ना, तो महफल लाउणे हो, एक गल कहीए भी यार कुदरत दे जमा विच आ गया बंदा। हाँ जी हाँ जी, तो ये भाई किवें आया दिमाग दे विच भी आ सारा ते मटाना करना, है ना, भी ऐ जमा खुले उस दे विच जिवें तुसीं आप भी कहने हो पहले बाहर भी रहे हो बई। हाँ जी हाँ जी हाँ जी। किहड़ी कंट्री बई? कनेडा जी। ठीक है, तो उत्थों फिर मैनूं लगदा भी तुसीं पक्का ही छड के आ गए। छड के ही आ गए वीर। ठीक है, क्यों जिहड़ा बंदा बई आ आपां कहीए भी इहदा साधु महापुरख वाली बिरती चों ही आ बंदा, जिहड़ा बंदा उरे बैठा, है ना। तो फिर बई उत्थों आउण दा कारण भी इत्थे आपदी मिट्टी नाल जुड़न दा। हाँ जी हाँ जी। ठीक है, वह गल होगी जे मैं कहना होना भी जे किसी ते परमात्मा ने मेहर की है ना। हाँ जी। तो नज़ारे लै लो। हाँ जी हाँ जी, है ना, तो नज़ारे लै लेने चाहिए। आ जाओ बई खड़े हो जाओ, मैनूं दर्शन कराओ भी इत्थे की कुछ है, तो आ की बनाया हुआ बई पहला पजे गल करिए। आ जा बोली चल। अच्छा अच्छा, तो आ की चीज है बई? ਇਹ ਵੀਰੇ ਬਸ ਉਦਾਂ ਕਿਚਨ ਬਣਾਈ ਸੀਗੀ। ਠੀਕ ਹੈ। ਹਾਂ ਹਾਂ, ਪੁਰਾਣੇ ਜ਼ਮਾਨੇ ਵਾਲੀ। ਹਾਂ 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 ਹਾਂ। ਮੇਨ ਤਾਂ
ਅਸੇ ਪੁਰਾਣੇ ਜ਼ਮਾਨੇ ਦੀ ਕਿਹਦੇ ਨੂੰ ਲਾਈ ਤੇ ਠੀਕ ਹੈ ਆਪਾਂ ਕਹੀ ਉਹ ਗੱਡਣ ਵਾਸਤੇ ਬਾਰੇ ਹਾਂਜੀ ਹਾਂਜੀ ਧੂਆਂ ਗੱਡਣ ਵਾਸਤੇ ਹਾਂਜੀ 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 ਠੀਕ ਹੈ ਠੀਕ ਹੈ ਰਸੋਈ ਪੁਰਾਣੇ ਜ਼ਮਾਨੇ ਦੀ ਮੈਂ ਉਵੇਂ ਬਣਾਈ ਸੀ ਹਾਂ ਪੁਰਾਣੇ ਜ਼ਮਾਨੇ ਵਾਲੀ ਰਸੋਈ ਬਣਾਈ ਸੀ ਆ ਜਾਓ ਬਾਈ ਤੁਸੀਂ ਵੀ ਆਇਓ ਨਾਲ ਤੇ ਬੋਲੀ ਚੱਲਿਓ ਤੇ ਆਹ ਦੇਖ ਸਕਦੇ ਹੋ ਭਰਾਵੋ ਦੀਵਾਲੀ ਵੇਲੇ ਜਿਵੇਂ ਦੀਵੇ ਦੂਵੇ ਲੱਗਦੇ ਆ ਤੇ ਆਹ ਓਪਨ ਦੇ ਵਿੱਚ ਚੁੱਲ੍ਹਾ ਆ ਗਿਆ ਹਨਾ ਹਾਂਜੀ ਹਾਂਜੀ ਠੀਕ ਹੈ ਤੇ ਆਹ ਬੈਠਣ ਵਾਸਤੇ ਬਾਈ ਤੇ ਆਹ ਚੱਕੀ ਬਾਈ ਹਾਂਜੀ ਠੀਕ ਹੈ ਇਹ ਚੱਕੀ ਹੈ ਜੀ ਬਿਲਕੁਲ ਬਾਈ ਤੇ ਇੱਕ ਕਨਸੈਪਟ ਬਾਈ ਮੈਨੂੰ ਸਮਝ ਨਹੀਂ ਆਉਂਦੀ ਵੀ ਯਾਰ ਵੀ ਕਿਵੇਂ ਕਹਾਂ ਵੀ ਆਪਾਂ ਉਰੇ ਆਏ ਹਾਂ ਹਨਾ ਬਹੁਤ ਸੋਹਣਾ ਲੱਗ ਰਿਹਾ ਖੁੱਲੇ ਦੇ ਵਿੱਚ ਸਾਰਾ ਉਹ ਪਿਆ ਤੇ ਇੱਕ ਬਾਈ ਮੈਂ ਸੁਣਿਆ ਉਰੇ ਕਈ ਗਾਣਿਆਂ ਦੀ ਵੀ ਸ਼ੂਟਿੰਗ ਹੋਈ ਹੈ ਹਾਂਜੀ ਹਾਂਜੀ ਹੈ ਹਾਂਜੀ ਕਿਹੜੇ ਕਿਹੜੇ ਸਿੰਗਰ ਆਏ ਵੇ ਇੱਕ ਤਾਂ ਪਰਮੀਸ਼ ਵਰਮਾ ਆਇਆ ਸੀ ਵੀਰੇ ਠੀਕ ਹੈ ਇੱਕ ਜਸਕਰਨ ਗਰੇਵਾਲ ਆਪਣਾ ਠੀਕ ਹੈ ਕਾਲਾ ਮਾਲਾ ਉਹਦਾ ਗਾਣਾ ਠੀਕ ਹੈ ਉਹ ਆਇਆ ਸੀਗਾ ਠੀਕ ਹੈ ਇੱਕ ਦਿਨ ਰਣਜੀਤ ਮਨੀ ਵੀ ਆਇਆ ਸੀ ਅੱਛਾ ਹਾਂਜੀ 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 ਵੱਡੀ ਗੱਲਬਾਤ ਆ ਬਾਈ ਜੇ ਆਪਾਂ ਦੇਖੀਏ ਯਾਰ ਹਨਾ ਨਾ ਇਹ ਗੱਲ ਹੋਰ ਹੈ ਹਾਂਜੀ ਵੀ ਨਾਈ ਦਾ ਕੋਈ ਇੱਥੇ ਕੋਈ ਜ਼ਿਆਦਾ ਹਾਈ ਫਾਈ ਚੀਜ਼ ਰੱਖੀ ਵੀ ਆ ਹਨਾ ਇੱਕ ਨੇਚਰ ਦੇ ਵਿੱਚ ਬੰਦਾ ਬੈਠਾ ਹੈ ਉਰੇ ਬੈਠੇ ਆਪਾਂ ਗੱਲਬਾਤ ਹੀ ਵੱਖਰੀ ਹੈ ਤੇ ਆਹ ਦੇਖ ਲਓ ਭਰਾਵੋ ਇੱਥੇ ਨਹਾਉਣ ਲਈ ਬਾਈ ਹੋ ਰਹੇ ਨੇ ਤੇ ਬੱਚੇ ਦੇ ਵਿੱਚ ਖੇਲ ਦੇ ਵਿੱਚ ਹੋਰ ਹੀ ਮਾਹੌਲ ਤਿਆਰ ਕਰਤਾ ਤੇ ਆਹ ਆ ਗਿਆ ਬਾਈ ਜੇ ਗੋਰਿਆਂ ਵਾਂਗੂ ਆਪਾਂ ਵਿਟਾਮਿਨ ਡੀ ਲੈਣੀ ਹੈ ਨਾ ਤਾਂ ਗੋਰਿਆਂ ਵਾਲੇ ਹਿਸਾਬ ਤੇ ਬਣਾਤਾ ਬਾਈ ਵੀ ਇੱਥੇ ਭੈਜੋ ਟੌਰ ਵਾਲਾ ਕਿ ਨਹੀਂ ਅਸਲ 'ਚ ਬਾਈ ਲੋਕ ਕੋਈ ਗੋਆ ਜਾਂਦਾ ਕੋਈ ਕਿਤੇ ਜਾਂਦਾ ਮੈਂ ਕਹਿੰਦਾ ਵੀ ਯਾਰ ਜਿਹੜਾ ਤੇਰੇ ਵਰਗਾ ਬੰਦਾ ਉਰੇ ਆ ਗਿਆ ਹਨਾ ਤੇ ਉਹਦੇ ਲਈ ਆਹੀ ਸਭ ਕੁਛ ਹੈ ਤੇ ਉੱਪਰ ਆਹ ਅੰਗੂਰਾਂ ਵਾਲੀ ਬੇਲ ਆ ਗਈ ਤੇ ਆਲੇ ਦੁਆਲੇ ਬਾਈ ਹੋਰਾਂ ਨੇ ਕਵਰ ਕਰਿਆ ਪਿਆ ਜਾਲ ਲਾ ਕੇ ਸਾਰਾ ਸੇਫਟੀ ਪਰਪਜ਼ ਦੇ ਲਈ ਪੂਰਾ ਵਧੀਆ ਉਹ ਕਰਿਆ ਪਿਆ ਹੈਗਾ ਤੇ ਆ ਜਾਓ ਬਾਈ ਅੱਗੇ ਦਿਖਾਈਏ ਹੋਰ ਹਾਂਜੀ ਹਾਂਜੀ ਤੇ ਬਾਈ ਪੰਜਾਬੀ ਮਾਂ ਬੋਲੀ ਨਾਲ ਪਿਆਰ ਹੀ ਇੰਨਾ ਵੀ ਇੱਥੇ ਫਟੀਆਂ ਹੀ ਸਪਾਤੀਆਂ ਪਿਆਰ ਹੀ ਇੰਨਾ ਜੀ ਹਨਾ ਪਿਆਰ ਹੀ ਇੰਨਾ ਆਪਦੇ ਕਲਚਰ ਨਾਲ ਕਹਿੰਦੇ ਅੱਧਾ ਤਾਂ ਬੰਦਾ ਉਹਦੀ ਮਰ ਜਾਂਦਾ ਜਦੋਂ ਆਪਦੇ ਕਲਚਰ ਨੂੰ ਭੁੱਲੀਏ ਮੇਰਾ ਭਰਾ ਇੰਗਲੈਂਡ 'ਚ ਆ ਜੀ ਠੀਕ ਹੈ ਜੀ ਉਹਨੇ ਕਿਹਾ ਸੀ ਵੀ ਇੱਦਾਂ ਅੱਧਾ ਬਣਾਉਣਾ ਕੁਛ ਉਹਦਾ ਵੀ ਦੇਣ ਹੈਗੀ ਠੀਕ ਹੈ ਬਿਲਕੁਲ ਇੰਗਲੈਂਡ ਦੇ ਵਿੱਚ ਰਹਿੰਦਾ ਠੀਕ ਹੈ ਬਾਈ ਤੇ ਉਹਨੇ ਕਿਹਾ ਵੀ ਇੱਦਾਂ ਬਣਾ ਵੀਰੇ ਆਰਾਮ ਨਾਲ ਰਹੋ ਆਪਦਾ ਵਧੀਆ ਇੱਥੇ ਹੈ ਨਾ ਜ਼ਿੰਦਗੀ ਆ ਬਿਲਕੁਲ ਬਾਈ ਬਿਲਕੁਲ ਹਾਂ ਵੀ ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਤੇ ਪੂਰੀ ਕਿਰਪਾ ਉਹਨੂੰ ਜਿਉਂ ਲੈਣਾ ਚਾਹੀਦਾ ਹੈ ਨਾ ਪੂਰੀਆਂ ਮੇਰਾ ਮਾਲਕ ਦੀ ਬਿਲਕੁਲ ਬਾਈ ਬਿਲਕੁਲ ਬਾਈ ਵੱਡੀ ਗੱਲ ਇੱਥੋਂ ਹੀ ਪਤਾ ਲੱਗਦਾ ਬਾਈ ਹੈ ਨਾ ਬੰਦਿਆਂ ਦੇ ਸੁਭਾਅ ਦੇਖ ਕੇ ਤੇ ਆ ਬਾਈ ਇਹਨੂੰ ਬੈਡਰੂਮ ਕਹਿ ਲਓ ਇਹ ਆਪਦਾ ਮੇਨ ਕਮਰਾ ਕਹਿ ਲਓ ਹਨਾ ਆਹਾ ਵੀਰੇ ਉਹ ਪੁਰਾਣੇ ਜ਼ਮਾਨੇ 'ਚ ਇਹਦੇ ਨਾਲ ਖਿੱਚਦੇ ਹੁੰਦੇ ਸੀ ਪਾਣੀ ਰੱਸਾ ਪਾ ਕੇ ਹਾਂ ਜੀ ਖੂਹਾਂ ਦੇ ਵਿੱਚੋਂ ਵੀਰੇ ਖੂਹਾਂ ਦੇ ਵਿੱਚੋਂ ਹਟਣ ਦਾ ਉਹ ਇਹਦੇ ਨਾਲ ਤਾਂ ਚਾਹ ਬਣਾਉਂਦੇ ਹੁੰਦੇ ਸੀਗੇ ਉਹ ਹਾਂ ਪੁਰਾਣੇ ਜ਼ਮਾਨੇ ਬਿਲਕੁਲ ਬਾਈ ਬਿਲਕੁਲ ਅੱਜ ਕੱਲ ਆਮ ਹੀ ਬੱਕਰੀਆਂ ਵਾਲਿਆਂ ਕੋਲੇ ਰਹਿ ਗਈਆਂ ਹਾਂ ਹਾਂ ਹਾਂਜੀ ਹਾਂਜੀ ਹਾਂ ਬਿਲਕੁਲ ਤੇ ਆਹ ਵੀ ਸੀਸਾ ਬਾਈ ਸੰਗਾਰ ਸੀਸਾ ਵੀ ਇਹ ਵੀ ਪੁਰਾਣੇ ਹਾਂਜੀ ਹਾਂਜੀ ਪੁਰਾਣੇ ਸਮੇਂ ਵਾਲੇ ਹਿਸਾਬ ਤੇ ਹਾਂਜੀ ਹਾਂਜੀ ਬਿਲਕੁਲ ਬਾਈ ਬਿਲਕੁਲ ਜਿਵੇਂ ਆਹ ਵੀਰੇ ਉਹ ਧਲਿਆਰਾ ਪਾਉਂਦੇ ਹੁੰਦੇ ਸੀ ਉਦੋਂ ਗਾਈਆਂ ਦੇ ਮੱਝਾਂ ਦੇ ਇਹਨੂੰ ਉਹ ਕਹਿੰਦੇ ਮੂਰੀ ਮਹਾ ਹਾਂਜੀ ਹਾਂ ਮੂਰੀ ਮਤਲਬ ਹਾਂ ਮੂਰੀ ਜਾਂ ਆਹ ਜਿਵੇਂ ਨਿਆਣਾ ਲੱਗ ਰਿਹਾ ਹੁੰਦਾ ਸੀ ਹਨਾ ਹਾਂਜੀ ਹਾਂਜੀ ਬਿਲਕੁਲ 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 ਨਹੀਂ ਬਹੁਤ ਸੋਹਣੀ ਚੀਜ਼ ਆ ਆਹ ਬਾਈ ਇਹਨੂੰ ਪੰਜਾ ਕਹਿੰਦੇ ਆ ਹਨਾ ਇਹ ਇਹਦੇ ਨਾਲ ਦਰੀਆਂ ਬਣਦੀਆਂ ਦਰੀਆਂ ਹਾਂ ਬਿਲਕੁਲ ਬਿਲਕੁਲ ਤੇ ਭਰਾਵੋ ਨਾਲ ਬਾਈ ਹੋਰਾਂ ਨੇ ਇੱਥੇ ਫਰਿੱਜ ਵੀ ਰੱਖੀ ਵੀ ਹੈ ਬਿਲਕੁਲ ਬਾਈ ਪਾਣੀ ਪੂਣੀ ਦਾ ਪੂਰਾ ਫੁੱਲ ਪ੍ਰਬੰਧ ਹੁੰਦਾ ਕਿਉਂ ਬਾਈ ਸਾਡੀਆਂ ਮੋਟਰਾਂ ਦੇ ਭਰਾਵੋ ਸ਼ਾਮ ਨੂੰ ਲੱਗਦੀਆਂ ਨੇ ਰੌਣਕ ਖਾਣ ਪੀਣ ਵਾਲੇ ਬੰਦੇ ਆ ਬਾਈ ਸਿੱਧੀ ਜੀ ਗੱਲ ਆ ਹਨਾ ਵੀਰੇ ਹਰ ਇੱਕ ਨੂੰ ਦੇਖੋ ਚਾਹੇ 20 ਕਿੱਲੇ ਆ ਚਾਹੇ 2 ਕਿੱਲੇ ਆ ਥੋੜਾ ਬਹੁਤਾ ਯਾਰ ਆਪਦੇ ਬੈਠਣ ਉੱਠਣ ਨੂੰ ਦਰਖਤ ਲਾਓ ਮੋਟਾ ਇਹੀ ਵਧੀਆ ਹਨਾ ਬਿਲਕੁਲ ਤੇ ਦੇਖਣ ਨੂੰ ਵਧੀਆ ਲੱਗਦਾ ਆਪ ਵਧੀਆ ਲੱਗਦਾ ਵਾਤਾਵਰਨ ਵਧੀਆ ਵੀਰੇ ਜਾਨਵਰ ਪੰਛੀ ਆਉਂਦੇ ਆ ਹਨਾ ਇੱਥੇ ਇੰਨੇ ਜਾਨਵਰ ਹੁੰਦੇ ਵੀਰੇ ਹੱਥਾਂ ਦਾ ਬੈਠਣਾ ਔਖਾ ਹੋ ਜਾਂਦਾ ਅੱਛਾ ਇੰਨੇ ਜਾਨਵਰ ਕੋਲਾ ਕੀ ਸਾਰਾ ਚਿੜੀਆਂ ਚੁੜੀਆਂ ਕਬੂਤਰ ਦਰਖਤ ਬਹੁਤ ਨੇ ਬਾਈ ਹਨਾ ਇੱਕ ਗੱਲ ਤੁਸੀਂ ਹੋਰ ਮੰਨਦੇ ਹੋ ਬਾਈ ਜਿਵੇਂ ਆਪਾਂ ਕਹਿੰਦੇ ਆ ਵੀ ਵਿਦੇਸ਼ਾਂ ਦੇ ਵਿੱਚ ਆਪਣੇ ਭਰਾ ਬੈਠੇ ਆ ਹਨਾ ਤੇ ਮੈਂ ਵੀ ਕਹਿੰਦਾ ਹੁੰਦਾ ਵੀ ਕਿੱਥੋਂ ਬਣਨੇ ਸੀ ਰੰਗਲੇ ਚ ਵਾਰੇ ਜੇ ਸਾਂਭਦਾਣਾ ਬਲੈਤ ਪੰਜਾਬ ਨੂੰ ਹਨਾ ਬਲੈਤ ਦਾ ਬਹੁਤ ਵੱਡਾ ਯੋਗਦਾਨ ਆ ਬਾਈ ਆਪਾਂ ਨੂੰ ਨਜ਼ਾਰੇ ਲਿਆਉਣ ਦੇ ਵਿੱਚ ਹਨਾ ਕਿਤੇ ਨਾ ਕਿਤੇ ਡਿਵੈਲਪ ਹੋਏ ਆ ਫਿਰ ਉੱਥੋਂ ਹੋਇਆ ਵੀ ਹਾਂ ਯਾਰ ਵੀ ਆਪਦੇ ਪਿੰਡਾਂ ਦੇ ਵਿੱਚ ਜਿੱਥੇ ਕਿਤੇ ਆਪਾਂ ਰਹਿਣੇ ਆਪਦੇ ਗ੍ਰਾਮਾਂ ਦੇ ਵਿੱਚ ਹਨਾ ਆਪਾਂ ਇਸ ਤਰ੍ਹਾਂ ਉਹ ਕਰੀਏ ਜਿਵੇਂ ਤੁਸੀਂ ਬਾਈ ਤੂੰਬੀਆਂ ਸਾਂਭ ਰੱਖੀਆਂ ਨੇ ਦੇਖੋ ਹਨਾ ਇਹਨੂੰ ਕਿਤੇ ਪਾਈਆ ਹਾਂਜੀ ਹਾਂਜੀ ਠੀਕ ਹੈ ਆਹ ਪਾਈਆ ਮਤਲਬ ਹਾਂ ਠੀਕ ਹੈ ਬਾਈ ਠੀਕ ਹੈ ਬਿਲਕੁਲ ਆਹ ਬਾਈ ਉਹ ਸਾਗ ਘੋਟਣ ਵਾਲੀ ਆ ਗਈ ਹਾਂਜੀ ਇਹ ਸਾਗ ਘੋਟਣ ਵਾਲੀ ਜੀ ਹਾਂਜੀ ਹਾਂਜੀ ਤੇ ਆਹ ਉਹ ਜਿਹੜਾ ਚਾਹ ਛਿੱਕੂ ਹੁੰਦਾ ਸੀਗਾ ਜੀ ਇਹਨੂੰ ਕੀ ਕਹਿੰਦੇ ਛਿੱਕੂ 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 ਕਹਿੰਦੇ ਅੱਜ ਕੱਲ੍ਹ ਜਾਂਦਾ ਪਤਾ ਨਹੀਂ ਹੈ ਗਲਾਸ ਤੋਂ ਕੱਚ ਦੇ ਰੱਖ ਕੇ ਲੈ ਕੇ ਜਾਂਦੇ ਹੁੰਦੇ ਬਿਲਕੁਲ ਬਾਈ ਬਿਲਕੁਲ ਹਾਂ ਤੇ ਆ ਜਿਵੇਂ ਵੀਰੇ ਆਪਣੇ ਉਹ ਪੁਰਾਣੇ ਹੁੰਦੇ ਸੀ ਨਾ ਤਵੇ ਆਹ ਹੁੰਦਾ ਸੀ ਵਾਹ ਬਾਈ ਵਾਹ ਆਹ ਆ ਜਾ ਬਾਈ ਆ ਜਾ ਤੂੰ ਵੀ ਆ ਜਾ ਨਾਲ ਅੱਛਾ ਪੁਰਾਣਾ ਸਿਸਟਮ ਆ ਗਿਆ ਨਾ ਹੋਰ ਡੈਕ ਪੈਂਦੀ ਇਹਦੇ ਤੇ ਰੀਲ ਪੈਂਦੀ ਸੀ ਇੱਥੇ ਤਵਾ ਤੇ ਆਹ ਇਹਦੇ ਤਾਰ ਜੀ ਐ ਰੱਖਦੇ ਹੁੰਦੇ ਇੱਥੇ ਹਾਂ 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 ਤਵੇ ਹੁੰਦੇ ਸੀਗੇ ਉਹ ਤਵਾ ਕਹਿੰਦੇ ਸੀਗੇ ਜੀ ਇੱਥੇ ਇਹ ਵੀ ਚੱਲਦੀ ਹੁੰਦੀ ਕੈਸ਼ ਚ ਇਹ ਸਮਾਨ ਬਈ ਸਾਰਾ ਕੁਝ ਆਪਣੇ ਘਰੇ ਹੀ ਪਿਆ ਸੀਗਾ ਜੀ ਪੁਰਾਣੇ ਜ਼ਮਾਨੇ ਦੇ ਅੱਛਾ ਸਾਰੇ ਘਰੇ ਆਪਣੇ ਪਿਆ ਵੀਰੇ ਹਜੇ ਘਰੇ ਤਾਂ ਇੰਨਾ ਪਿਆ ਵੀਰੇ ਹਾਲ ਪੰਜਾਲੀਆਂ ਚਰਖੇ ਚੁਰਖੇ ਮੁੰਡੇ ਸਾਰਾ ਕੁਝ ਘਰੇ ਪਿਆ ਜੀ ਉੱਥੇ ਵੀ ਆਪਾਂ ਮਾਰਾਂਗੇ ਗੇੜਾ ਜ਼ਰੂਰ ਆਹ ਦੇਖ ਲਓ ਭਰਾਵੋ ਖੂਨ
रस्सा पा के पींग पाउंदे हुंदे सी पाउणी आ हजे भाई रखिया समान ठीक है ते शुरू कर रहे हां हुण थोड़े टाइम भाई फार्म हाउस मैं भी बनाई जांदा पर तेरे कोले जेड़ा इह नेचर है ना कुदरत दे विच तू बैठा है ना हां आ हो भाई अपना आरा जी दो जाने चलाउंदे हुंदे सी वीरे नु जिवें दो जाने चलाउंदे हुंदे सी उस टाइम दा भाई तां जान पा रखी है यार है ना हां जी हां जी ते इक वीरे होर आपां जिवें हुण अगे हुण तां भुल ही गए लोग है ना फुटबाल मारिया भी ने मल्ला केड़े सन दी होगी ਇਹ ਜੀ ਮੇਰਾ ਖਿਆਲ 96 ਦੀ ਆ 96 ਦੀ ਆ ਵੀਰੇ ਦੇਖ ਲਓ ਬਾਈ ਮਾ 96 ਵਾਹ ਜੀ ਵਾਹ ਬਿਲਕੁਲ ਬਾਈ ਬਿਲਕੁਲ ਬਹੁਤ ਸੋਹਣੀ ਹਾਂਜੀ ਹਾਂਜੀ ਫੋਟੋ ਆ ਬਾਈ ਹਾਂਜੀ ਹਾਂਜੀ ਆ ਸਮਾਨ ਸਮੂਨ ਰੱਖਿਆ ਹੋਇਆ ਠੀਕ ਹੈ ਨੂਨ ਮਿਰਚ ਮਸਾਲਾ ਹੈ ਕਿਤੇ ਪੁਦੀਨਾ ਚਾੜ ਲਈਦਾ ਹਾਂ ਹਾਂ ਪੁਦੀਨਾ ਕੜੀ ਬਣਾ ਲਈਦੀ ਆ ਕਿਤੇ ਨਹੀਂ ਨਹੀਂ ਠੀਕ ਆ ਬਾਈ ਖਾਣ ਵਾਸਤੇ ਬਾਈ ਅਸੀਂ ਇਹ ਹਨ ਆ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੁਣ ਬੰਟੇ ਬੁੰਟੇ ਬਾਰੇ ਬੰਟੇ ਡੋਲੀਆਂ ਹਾਂਜੀ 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 ਬਹੁਤ ਪਈਆਂ ਆਪਣੇ ਘਰੇ ਖੂ ਤੇਲ ਕੱਢਣ ਦਿਮਾਗ ਤੇਲ ਤੂਲ ਸਰੋਂ ਦਾ ਉਦੋਂ ਕੱਢਦੇ ਹੁੰਦੇ ਸੀ ਇਦਾਂ ਕਰਕੇ ਸਾਰਾ ਬਿਲਕੁਲ ਬਾਈ ਬਿਲਕੁਲ ਹੁਣ ਤਾਂ ਜੇ ਜਮਾਨੇ ਹੀ ਚਲੇ ਗਏ ਨਾ ਵੀਰੇ ਹਾਂਜੀ ਹਾਂ ਨਵੇਂ ਜਮਾਨੇ ਦੀਆਂ ਨਵੀਆਂ ਖੇਡਾਂ ਹੋ ਗਈਆਂ ਹਾਂਜੀ ਇਹਨੂੰ ਕੜੱਕੀ ਕਹਿ ਦਿੰਦੇ ਚੂਹੇ ਵਾਲੀ ਆ ਚੂਹੇ ਵਾਲੀ ਹਾਂ ਚੂਹੇ ਵਾਲਾ ਬਿਲਕੁਲ ਬਾਈ ਬਿਲਕੁਲ ਹਾਂਜੀ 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 ਬਿਲਕੁਲ ਬਿਲਕੁਲ ਤੇ ਆਹ ਵੀ ਇੱਕ ਡੱਬੀ ਦਾ ਆਹ ਇਹਨੂੰ ਪੁਰਾਣੇ ਜਮਾਨੇ 'ਚ ਬਹੀ ਕਹਿੰਦੇ ਸੀ ਨਾ ਠੀਕ ਆ ਬਾਈ ਜਿਵੇਂ ਮਲੀਮਾ ਕੋਲੇ ਹੁੰਦੀਆਂ ਸੀਗੀਆਂ ਹੁਣ ਤਾਂ ਕਿਸੇ ਨੂੰ ਲਿਖਾਈ ਇਹੋ ਜਿਹੀ ਹੁੰਦੀ ਸੀ ਪਤਾ ਹੀ ਨਹੀਂ ਹੁਣ ਅੱਜ ਕੱਲ੍ਹ ਦੇ ਬੱਚੇ ਇਹਨਾਂ ਬਾਰੇ ਪਤਾ ਹੀ ਨਹੀਂ ਹੈਗਾ ਹਨਾ ਇਹ ਤੇ ਲਿਖਦੇ ਹੁੰਦੇ ਸੀ ਸਾਈਨ ਕਰਵਾਉਂਦੇ ਸੀ ਅੰਗੂਠਾ ਲਵਾਉਂਦੇ ਸੀ ਬਿਲਕੁਲ ਬਾਈ ਪੁਰਾਣੇ ਬੰਦੇ ਉਦੋਂ ਹਾਂਜੀ ਹਾਂਜੀ ਬਹੀ ਖਾਤੇ ਹਾਂਜੀ ਹਾਂਜੀ ਬਹੀ ਮੈਂ ਕਹਿੰਦਾ ਉਦੋਂ ਆਪਾਂ ਜਿਵੇਂ ਪੁਰਾਣੀਆਂ ਵੀਡੀਓ ਫਿਲਮਾਂ ਦੇਖਦੇ ਹੁੰਦੇ ਆ ਉਹਦੇ ਵਿੱਚ ਲਾਲੇ ਇਹਨੂੰ ਇੱਕ ਜੀ ਨਾਲ ਲਾਈ ਹਾਂਜੀ ਹਾਂਜੀ ਉਹੀ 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 ਜੀ ਉਹੀ ਵੀਰੇ ਉਹੀ ਉਹੀ ਬਿਲਕੁਲ ਬਾਈ ਹਾਂ ਸਹੀ ਆ ਸਹੀ ਆ ਨਹੀਂ ਨਹੀਂ ਬਹੁਤ ਸੋਹਣਾ ਬਾਈ ਆ ਜਾ ਅੱਗੇ ਵੀ ਦਿਖਾ ਦਈਏ ਨਾਲ ਨਾਲ ਹਾਂਜੀ ਬਿਲਕੁਲ ਤੇ ਭਰਾਵੋ ਜਦੋਂ ਤੁਸੀਂ ਉਰੇ ਆਓਗੇ ਨਾ ਆਹ ਸਾਰਾ ਮਾਹੌਲ ਦੇਖ ਕੇ ਮੈਂ ਕਹਿੰਦਾ ਵੀ ਇੰਨਾ ਜ਼ਿਆਦਾ ਜੀ ਲੱਗਣਾ ਛੱਡ ਦੋ ਗੱਲਾਂ ਧੁੱਪ ਦਾ ਤਾਂ ਕਿਤੇ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਉੱਧਰ ਵੀ ਦਿਖਾਤੀ ਹੋਣੀ ਹੈ ਹਾਂ 35 ਉੱਧਰ ਵੀ ਦਿਖਾਤੀ ਬਾਈ ਬਿਲਕੁਲ ਬਾਈ ਬਿਲਕੁਲ ਬਹੁਤ ਸੋਹਣਾ ਬਾਈ ਤੇ ਆਹ ਵੀ ਬਾਈ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਆਹ ਬੇਲ ਨੇ ਸਾਰਾ ਕਵਰ ਕਰ ਦੇਣਾ ਬਰੇ ਸਾਰਾ ਜਾਲ ਪਾਇਆ ਬੈਗਾ ਉੱਪਰ ਸਾਰਾ ਕਵਰ ਕਰ ਲਈ ਬਿਲਕੁਲ ਹਾਂਜੀ ਹਾਂਜੀ ਤੇ ਨਾਲ ਹੀ ਬਾਈ ਹੋਰ ਇੱਧਰ ਬਾਈ ਹੋਰੀ ਫੁੱਲਾਂ ਵਾਲੇ ਲਾਈ ਖੜਾ ਜਿਵੇਂ ਵਿੱਚ ਆ ਬੈਂਗਣੀ ਦੇ ਬੂਟੇ ਲਾਤੇ ਆ ਉਹ ਕੇਲਾ ਹੋ ਗਿਆ ਬਿਲਕੁਲ ਬਾਈ ਬਿਲਕੁਲ ਹਾਂਜੀ ਹਾਂਜੀ ਤੇ ਇਹ ਕਿੰਨੇ ਕੁ ਸਾਲ ਪਹਿਲਾਂ ਬਣਾਇਆ ਸੀਗਾ ਬਾਈ ਆਪਾਂ ਇਹ ਇਹਨੂੰ ਹੋ ਹੀ ਗਿਆ ਜੀ ਊਂ ਤਾਂ ਦਰਖਤ ਲਾਇਆ ਤਾਂ ਹੋ ਗਿਆ ਜੀ 15 ਸਾਲ ਹੋ ਗਏ ਦਰਖਤਾਂ ਨੂੰ ਤਾਂ ਹੀ ਜਿਹੜਾ ਫੈਕਸ ਦਾ ਦਰਖਤ ਇੰਨਾ ਵੱਡਾ ਹੋ ਗਿਆ ਕੈਨੇਡਾ ਹੋਇਆ ਹੋਇਆ ਤੇ ਊਂ ਤਾਂ ਇਹ ਬਣਾਈ ਨੂੰ ਤਾਂ ਆਪਣਾ 3 ਕੁ ਸਾਲ ਹੀ ਹੋਇਆ 3 ਕੁ ਸਾਲ ਠੀਕ ਹੈ ਠੀਕ ਹੈ ਤੇ ਆਹ ਜਿਹੜਾ ਨਾਂ ਲਿਖਿਆ ਹੋਇਆ ਬਈ ਇਹ ਜਰਨੈਲ ਸਿੰਘ ਤੁਹਾਡੇ ਬਾਪੂ ਦਾ ਨਾਂ ਹੈ ਮੇਰੇ ਡੈਡੀ ਫਾਦਰ ਸਾਹਿਬ ਆ ਜੀ ਬਾਪੂ ਕਹਿੰਦੇ ਹਾਂ ਮੇਰਾ ਬਾਪੂ ਜਰਨੈਲ ਸਿੰਘ ਜੀ ਉਹਨਾਂ ਦਾ ਬਾਪੂ ਸੀਗਾ ਵਕੀਲ ਸਿੰਘ ਵਕੀਲ ਸਿੰਘ ਵਕੀਲ ਸਿੰਘ ਦਾ ਬਾਪੂ ਸੀਗਾ ਸੁੱਚਾ ਸਿੰਘ ਹਾਂਜੀ ਹਾਂਜੀ ਤੇ ਇਹ ਸੁੱਚਾ ਸਿੰਘ ਜੀ ਜਿਹੜੇ 13 ਅਪ੍ਰੈਲ 1968 ਨੂੰ ਐਕਸਪਾਇਰ ਹੋਏ ਨੇ ਨਹੀਂ ਜੀ ਇਹਨੂੰ ਮੋਟਰ ਲਵਾਈ ਸੀ ਉਦੋਂ ਜੀ ਅਸਾਂ ਮੋਟਰ ਲਵਾਈ ਦੀ ਹਾਂਜੀ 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 ਉਦੋਂ ਦੀ ਮੋਟਰ ਲਵਾਈ ਆ ਜੀ ਠੀਕ ਆ ਹਾਂਜੀ ਹਾਂਜੀ ਨਾ ਬਹੁਤ ਵਧੀਆ ਆ ਤਾਂ ਮੈਂ ਕੈਨੇਡਾ ਗਿਆ ਸੀਗਾ ਉੱਥੇ ਇਹ ਕੈਨੇਡਾ 'ਚ ਹੈਗਾ ਹਰ ਇੱਕ ਦੇ ਘਰ ਦੇ ਮੂਹਰੇ ਆ ਇਹਦਾ ਮਤਲਬ ਤਾਂ ਵੀ ਅਸੀਂ ਸੇਫ ਆ ਸਕਿਉਰਿਟੀ ਸਾਡੀ ਘਰ ਦੀ ਸਕਿਉਰਿਟੀ ਸੇਫ ਆ ਤਾਂ ਹਰ ਇੱਕ ਬੰਦੇ ਦੇ ਉੱਥੇ ਦਰਾ ਮੂਹਰੇ ਲੱਗੇ ਆ ਜੀ ਇਹ ਪੱਛੇ ਹਾਂ ਹਾਂ ਲਾਜ਼ਮੀ ਵੀਰੇ ਤੇ ਆਹ ਬਾਈ ਉਹ ਊਠਾਂ ਦੇ ਉੱਪਰ ਰੱਖਣਾ ਊਠ ਦੇ ਉੱਤੇ ਬਹਿ ਕੇ ਇੱਥੇ ਸਰਾਣਾ ਰੱਖ ਕੇ ਫੇਰ ਇਹਦੇ ਉੱਤੇ ਬਹਿੰਦੇ ਸੀ ਦੋ ਜਣੇ ਜੀ ਸੈਂਟਰ ਤੇ ਹਾਂਜੀ ਹਾਂਜੀ ਤੇ ਆਹ ਵੀ ਚੀਜ਼ ਬਾਈ ਅੱਜ ਕੱਲ ਗਾਇਬ ਹੋ ਗਈ ਹਨਾ ਪਧੌੜੀ ਇੱਟ ਹਾਂਜੀ ਹਾਂਜੀ ਪਧੌੜੀ ਇੱਟ ਵੀ ਗਾਇਬ ਹੋ ਗਈ ਤੇ ਜਿਵੇਂ ਇਹਦੇ ਵਿੱਚ ਆਪਾਂ ਦਰਖਤ ਲਾ ਕੇ ਉਹਦੇ ਆਲੇ ਦੁਆਲੇ ਐਂ ਬਣਾ ਦਿੰਦੇ ਸੀ ਹਨਾ ਉਹ ਵੀ ਚੀਜ਼ ਗਾਇਬ ਹੋ ਗਈ ਅੱਜ ਕੱਲ ਆਪਾਂ ਕਹਿੰਦੇ ਯਾਰ ਜੰਗਲਾ ਜਿਹਾ ਲਾ ਦਿਓ ਹਨਾ ਹਾਂਜੀ ਹਾਂਜੀ ਜਾਲ ਜਿਹਾ ਲਾ ਦਿਓ ਉਹਦਾ ਬਿਲਕੁਲ ਨਲਕਾ ਵੀ ਇੱਥੇ ਲੱਗਿਆ ਹੋਇਆ ਹੁਣ ਤਾਂ
मतलब धरती च गड्डे हुंदे सी, निशानी हुंदी सी वी इत्थे इन्ने 12 30 किले ते लाउंदे हुंदे सी, लाल पत्थर कहंदे सी। हांजी हांजी, इहनूं लाल पत्थर जिहड़े कहंदे सी। हांजी हांजी, ओह ठीक है भाई, ठीक है। नहीं नहीं, बहुत सोहना जी। बाकी भरावो तुसीं उपरों ड्रोन नाल सारे शॉट देखोगे, है ना, आपां लाए वे आगे ते बहुत ही सोहनी चीज आपां कह दईए भाई बनाती, ते नए ਪਰਦਾ ਵੀ ਬਣ ਗਿਆ ਬਾਈ, ਹੈਨਾ। ਤੇ ਉਧਰ ਕੁਝ ਵੀਰ ਹੋ ਰਹੇ ਨੇ ਜਾਣਾ, ਉਹਨਾਂ ਤੋਂ ਆਪਾਂ ਵੀਡੀਓ ਚ ਲੈਣੇ ਆ ਯਾਦ। ਠੀਕ ਆ ਬਾਈ, ਮਿਹਰਬਾਨੀ, ਹੈਨਾ, ਧੰਨਵਾਦ ਤੁਸੀਂ ਸਾਡੇ ਕਹਿਣ ਤੇ ਰੁਕੇ। ਠੀਕ ਆ ਬਾਈ ਜੀ, ਧੰਨਵਾਦ। ਤੇ ਬਾਈ ਜੀ ਤੁਹਾਡਾ ਹੀ ਬਹੁਤ ਧੰਨਵਾਦ, ਹੈਨਾ। ਕੋਈ ਨਾ, ਬਾਹਰ ਆਪਾਂ ਛੜਕ ਕੇ ਦਿਖਾਈ, ਆਪਾਂ ਬਹੁਤ ਲਾਇਆ ਵੀਰੇ। ਠੀਕ, ਹਾਂ ਬਹੁ ਮੈਂ ਦਿਖਾਇਆ ਬਾਈ, ਦੁਬਾਰੇ ਵੀ ਆਪਾਂ ਦਿਖਾਉਣੇ ਆ ਕਿ ਬਿਲਕੁਲ ਜੀ ਬਿਲਕੁਲ, ਕਿਉਂ ਬਾਈ ਕੁਦਰਤ ਪ੍ਰੇਮੀਆਂ ਦੇ ਨਾਲ ਗੰਨੇ ਵੀ ਹੈਗੇ ਪੁਰਾਣੇ ਵੀਰੇ। ਅੱਕ ਅੱਕ ਨੂੰ ਰੱਖਾਂਗੇ, ਇੱਕ ਦੋ ਬੂਟੇ ਲਾਉਣੇ ਆ ਹੋਰ। ਠੀਕ ਆ, ਹਾਂ ਬੜੀਆਂ ਲੱਗਦੀਆਂ ਸੀਗੀਆਂ ਉਹਨਾਂ ਦੇ ਵਿੱਚ, ਫਿਰ ਭੰਨ ਕੇ ਉਹ ਨਿਕਲਦਾ ਹੁੰਦਾ ਸੀ, ਬੁੱਢਾ ਹੁੰਦਾ ਸੀਗਾ। ਹਾਂਜੀ, ਉਹ ਉੱਡਦੇ ਹੁੰਦੇ ਸੀਗੇ, ਉੱਡਦੇ ਹਾਂਜੀ। ਉਹ ਕੀ ਕਹਿੰਦੇ ਹੁੰਦੇ ਸੀ, ਬੁੜੀ ਮਾਈ ਖਣੀ, ਹਾਂ ਬੁੜੀ ਮਾਈ, ਉਹਦੇ ਵਿੱਚ ਉੱਡਦੀਆਂ ਸੀ, ਉਹ ਉੱਡਦੇ ਜਾਂਦੇ ਆ ਨਿਕਲ ਕੇ। ਤੇ ਆਹ ਜਗ੍ਹਾ ਤੇ ਫਿਰ ਬਾਈ ਸਬਜ਼ੀ ਵਗੈਰਾ ਲਾਉਣੀ ਹੋ ਗਈ? ਇਹ ਤੇ ਸਬਜ਼ੀ ਹੈ ਜੀ, ਉਹ ਪਾਰਕਿੰਗ ਬਣਾ ਰਹੇ ਆ, ਪਰ ਇਹ ਬਾਥਰੂਮ ਬਣਾਉਣ ਲੱਗੇ ਆ। ਠੀਕ ਆ ਬਾਈ, ਪਾਰਕਿੰਗ ਗਾਰਡਨ ਬਣਾ, ਇੱਥੇ ਝੂਲੇ ਝਾਲੇ ਰੱਖਾਂਗੇ। ਠੀਕ ਆ ਬਾਈ, ਠੀਕ ਆ, ਹਾਂ ਘਾਹ ਬਣਾ ਦੇ ਬਿਲਕੁਲ, ਇੱਥੇ ਸਬਜ਼ੀ ਸੁਬਜ਼ੀ ਵੀ ਲਾਵਾਂਗੇ, ਆਲੂ ਲੂ ਬਿਲਕੁਲ ਬਾਈ ਬਿਲਕੁਲ ਬਾਈ। ਕਨਾਲ ਜਗ੍ਹਾ ਰੱਖੀ ਆ ਇਹ, ਸਾਡੇ ਕਰੀ ਜਾਂਦੇ ਰਹਿੰਦੇ ਆ ਬਈ, ਆਪਾਂ ਵੱਟ ਤੋਂ ਦੀ ਤੁਰ ਕੇ ਜਾਂਦੇ ਆ ਸਾਡੇ ਤਾਂ, ਚਾਹੇ 20 ਕਿੱਲੇ ਦਾ ਮਾਲਕ ਆ, ਵੱਟ ਤੋਂ ਦੀ ਤੁਰ ਕੇ ਜਾਂਦਾ। ਸਹੀ ਗੱਲ ਆ, ਉਹ ਆਉਂ ਨਹੀਂ ਕਹਿੰਦਾ ਆਪਣੇ, ਇਹ ਚੀਜ਼ਾਂ ਬਾਹਲੀਆਂ ਜ਼ਿਆਦਾ ਨੇ ਬਾਈ, ਛੱਡ ਦੇਗਾ ਕਿਤੇ ਨਾ ਕਿਤੇ। ਮੈਂ ਹੁਣ ਜਦੋਂ ਫਾਰਮ ਹਾਊਸ ਬਣਾਉਣ ਲੱਗਿਆ ਨਾ, ਮੈਨੂੰ ਵੀ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਵੀ ਤੂੰ ਯਾਰ ਥੋਂ ਛੱਡੀ ਖੜਾ ਫਸਲ ਕਰ, ਮੈਂ ਵੀ ਯਾਰ ਕਿੰਨਾ ਕੁ ਆਪਾਂ ਹੋਰ ਸਰਮਾਏਦਾਰ ਬਣ ਜਾਵਾਂਗੇ ਨਾ, ਜੇ ਆਪਾਂ ਆਹੀ ਕੁਛ ਨਹੀਂ ਖਾ ਪੀ ਸਕਦੇ। ਆਪ ਲਾਏ, ਠੀਕ ਆ ਬਾਈ। ਹਾਂਜੀ, ਹਾਂਜੀ ਹਾਂਜੀ, ਠੀਕ ਆ ਬਾਈ। ਸਾਗਵਾਨ ਹੋ ਗਿਆ ਬਾਈ, ਹੈਨਾ, ਬਿਲਕੁਲ ਬਾਈ ਬਿਲਕੁਲ। ਪਹਿਲਾਂ ਬਾਈ ਆਪਣੇ ਆਹ ਕਿੰਨੇ ਦੇ ਵਿੱਚ, ਪਹਿਲਾਂ ਆਪਾਂ ਸਰੋਂ ਲਾਈ ਸੀ, ਹਾਂਜੀ, ਸਰੋਂ ਲਾ ਕੇ ਮੱਕੀ ਲਾਈ ਸੀਗੀ ਜੀ। ਠੀਕ ਹੈ, ਹੁਣ 26 ਝੋਨਾ ਲਾਇਆ ਵੀਰੇ ਇਹਦੇ ਚ। ਠੀਕ ਆ ਬਾਈ, ਤਿੰਨ ਫਸਲ ਆਪਾਂ ਲੈ ਚੁੱਕੇ ਨਹੀਂ? ਬਿਲਕੁਲ ਬਾਈ ਬਿਲਕੁਲ, ਆਪਾਂ ਦੇਖਦੇ ਹਾਂ ਬਾਈ, ਤੁਸੀਂ ਬਹੁਤ ਵਧੀਆ ਸੋਹਣੀ ਐਡਵਾਂਸ ਸੋਚ ਦੇ ਨਾਲ ਕੰਮ ਕਰ ਰਹੇ ਹੋ, ਹਨਾ। ਬਾਕੀ ਆਪਾਂ ਨੂੰ ਸ਼ੌਂਕ ਹੈ ਵੀਰੇ, ਪਿੰਡ ਵੀ ਆਪਣੇ ਦਰਖਤ ਨੂੰ ਬਹੁਤ ਲਾਏ ਆ। ਠੀਕ ਆ ਬਾਈ, ਨੰਬਰ ਪਲੇਟਾਂ ਲਾਈਆਂ ਦਰਾਂ ਘਰਾਂ ਦੇ ਹਰੇਕ ਦੇ ਮੂਹਰੇ, ਤੇ ਬਾਕੀ ਦਰਖਤ ਬਹੁਤ ਲਾਏ ਹੋਏ ਆ। ਨਹੀਂ ਨਹੀਂ, ਬੜੀ ਵਧੀਆ ਗੱਲ ਆ ਬਾਈ। ਹਾਂਜੀ ਹਾਂਜੀ, ਇੱਥੋਂ ਤਾਂ ਆਪਾਂ ਦੇਖੀਏ ਬਾਈ, ਜਿਵੇਂ ਆਪਾਂ ਰੋਡ ਤੋਂ ਦੇਖੀਏ ਤੇ ਆਲੇ ਦੁਆਲੇ ਆਪਾਂ ਬਾਈ ਸਾਰੇ ਕਿਤੇ ਨਿਗਾਹ ਮਾਰ ਲਓ, ਹਨਾ, ਕਿਤੇ ਇੰਨੇ ਦਰਖਤ ਨਹੀਂ ਹੈਗੇ ਜਿੰਨੇ ਬਾਈ ਤੇਰੇ ਖੇਤ ਦੇ ਵਿੱਚ, ਹਨਾ, ਤੇ ਨਾਲ ਹੀ ਬਾਈ ਉੱਥੋਂ ਜਿੱਥੋਂ ਬਾਈ ਦਾ ਖੇਤ ਸ਼ੁਰੂ ਹੁੰਦਾ, ਮੈਂ ਤੁਹਾਨੂੰ ਦਿਖਾਉਣਾ ਵੀ ਹੋ ਤੱਕ ਜਿੰਨੇ ਦਰਖਤ ਨੇ ਸਾਰੇ ਬਾਈ ਹੋਰਾਂ ਦੇ ਦੇਖੋ ਬਾਈ ਇੱਥੇ ਲਾਏ ਵੇ ਆ, ਤੇ ਬਾਈ ਟੌਰ ਹੀ ਦੁੱਗਣੀ ਆ, ਹਨਾ। ਹਾਂਜੀ ਹਾਂ, ਤੇ ਹੋਰ ਰਾਤ ਨੂੰ ਜਦੋਂ ਲਾਈਟਿੰਗ ਵਗੈਰਾ ਚੱਲਦੀ ਹੋਊਗੀ ਤਾਂ ਫਿਰ ਹੋਰ ਇੱਕ ਵੱਖਰਾ ਹੀ ਸਵਾਦ ਆਪਾਂ ਜੇ ਗੱਲ ਕਰੀਏ। ਬਹੁਤ ਲਾਈਆਂ ਵੀਰੇ ਆਪਣੀਆਂ, ਹਾਂ ਦੇਣੀ ਚੜਿਆ ਰਹਿੰਦਾ ਵਾ। ਠੀਕ ਆ ਬਾਈ, ਦੇਖਣ ਨੂੰ ਤਾਂ ਐਂ ਲੱਗਦਾ ਨਹੀਂ, ਬਹੁਤ ਸੋਹਣਾ। ਕੋਸ਼ਿਸ਼ ਕਰਾਂਗੇ ਜੇ ਅੱਜ ਵੀ ਪੂਰਾ ਹਨੇਰਾ ਹੋਇਆ ਤਾਂ ਉਹ ਅਸੀਂ ਕੋਸ਼ਿਸ਼ ਕਰਾਂਗੇ ਸ਼ਾਟ ਲੈਣ ਦੀ, ਹਨਾ। ਨਹੀਂ ਮੈਨੂੰ ਬਹੁਤ ਸੋਹਣਾ ਲੱਗਿਆ ਬਾਈ, ਚਲੋ ਠੀਕ ਆ ਬਾਈ ਹੈ, ਤੇ ਭਰਾਵੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਮਿਹਰਬਾਨੀ, ਥੈਂਕ ਯੂ, ਲਵ ਯੂ ਆਲ।